ਦੇਖੋ ਤੁਸੀਂ 3 ਦਿਨ ਤੋਂ ਇੱਥੇ ਧਰਨੇ 'ਚ ਬੈਠੇ ਹੈਗੇ ਹੋ, ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ ਹੈਗੀ। ਜਿਹੜਾ ਅਕਿਊਜ਼ ਹੈਗਾ ਵਾ ਹਰਬੰਸ ਲਾਲ, ਜਿਹਨੇ ਆਪਣੇ ਵਕੀਲ ਦੇ ਥੱਪੜ ਮਾਰੇ ਸੀਗੇ, ਇਹ ਕੀ ਗੱਲ ਆ ਸਰ ਜੀ? ਉਹ ਤਾਂ ਗੱਲ ਹੈਗੀ ਆ, ਉਹ ਕਿਆ ਗੱਲਾਂ ਕਹਿੰਦਾ ਵੀ ਜੇ ਮੈਨੂੰ ਕੋਈ ਕਿਸੇ ਨੇ ਇਨਵੋਲਵ ਕੀਤਾ, ਮੇਰੇ ਖਿਲਾਫ ਕੋਈ ਗੱਲ ਹੋਈ ਤਾਂ ਮੈਂ ਉਹਨਾਂ ਦਾ ਨਾਂ ਲੈ ਲੂੰਗਾ ਜਿਹਨਾਂ ਨੂੰ ਮੈਂ ਪੈਸੇ ਦਿੰਦਾ, ਜਿਹੜਾ ਮੇਰੀ ਮੰਥਲੀ ਬੰਨੀ ਹੋਈ ਹੈ। ਹੈਂ, ਮੈਨੂੰ ਇਹ ਪਤਾ ਲੱਗਿਆ ਹੈਗਾ ਕਿਸੇ ਖਾਸ ਸੋਰਸ ਤੋਂ ਕਿ ਮੈਂ ਉਹਨਾਂ ਦਾ ਨਾਂ ਲੈ ਦਾਂਗਾ, ਫਿਰ ਉਹ ਮੈਨੂੰ ਕਿੱਦਾਂ ਫਸਾੜ ਕੇ ਦੇਖਦੇ ਆ। ਲੋਕ ਕਹਤੇ ਹੈ ਕਿ ਹਰਬੰਸ ਲਾਲ ਕਹਿਤਾ ਅਗਰ ਮੇਰੇ ਪਰ ਸਸਪੈਂਸ਼ਨ ਜਾਂ ਕੋਈ FIR ਕੀ ਤਾਂ ਮੈਂ ਸਭੀ ਕੇ ਨਾਮ ਲੈ ਦੂੰਗਾ ਜੇ ਮੇਰੇ ਸਾਥ ਮਿਲੇ ਹੋਏ ਹੈ। ਔਰ ਦੇਖੀਏ ਜੇ ਐਡਵੋਕੇਟ ਜਾਂ ਪਬਲਿਕ ਕੇ ਲੜਾਈ ਲੜ ਰਹੇ ਹੈ, ਪਬਲਿਕ ਕੇ ਲੜਾਈ ਲੜ ਰਹੇ। 5 ਵੱਜ ਗਏ ਨੇ, ਕੋਰਟ ਦਾ ਟਾਈਮ ਵੀ ਖਤਮ ਹੋ ਗਿਆ, ਸਾਰੇ ਡਟੇ ਹੋਏ ਨੇ ਇੱਥੇ। ਹਾਂ, ਜੇ ਅੱਜ ਨਾ ਹੋਇਆ ਸ਼ਾਮ ਨੂੰ ਫੈਸਲਾ, ਦੇਖੋ ਸਾਰੇ ਜਿੰਨੇ ਵੀ ਆਪਣੇ ਐਡਵੋਕੇਟਸ ਨੇ ਇੱਥੇ, 5 ਵੱਜ ਚੁੱਕੇ ਨੇ, ਘਰ ਜਾਣਾ ਸੀ, ਲੇਕਿਨ ਇੱਥੇ ਅਜੇ ਵੀ ਡਟੇ ਨੇ ਕਿ ਸ਼ਾਇਦ ਕੋਈ ਮੈਸੇਜ ਆ ਜਾਵੇ ਕਿ FIR ਕਰਤੀ ਜਾਂ ਸਸਪੈਂਡ ਕਰਤਾ। ਪਰ ਜਿਵੇਂ ਕਿ ਅਲੱਗ ਅਲੱਗ ਐਡਵੋਕੇਟਸ ਅਲੱਗ ਅਲੱਗ ਜਿਹੜੇ ਆਪਣੇ ਵਕੀਲ ਭਰਾ ਜਿਹੜੇ ਗੱਲਾਂ ਕਰ ਰਹੇ ਨੇ ਕਿ 3 ਦਿਨ ਤੱਕ ਸਾਡੇ ਲਈ ਕੋਈ ਨਿਆਂ ਨਹੀਂ ਹੋਇਆ ਹੈਗਾ। ਬਿਲਕੁਲ ਡਟੇ ਹੋਏ ਹਾਂ ਜੀ, ਪਿਛਲੇ ਅੱਜ 3ਜਾ ਦਿਨ ਹੈ ਲਗਾਤਾਰ, ਹਜੇ ਤੱਕ ਅਸੀਂ ਹੈਰਾਨ ਹਾਂ। ਐਡੇ ਵੱਡੀ ਇੱਕ ਕੌਮ ਜਿਹੜੀ ਕਹਿੰਦੇ ਜੀ ਲੀਟ ਕੌਮ ਆ ਸਾਡੀ, ਅਤੇ ਉਹਦੀ ਸੁਣਵਾਈ ਨਹੀਂ ਜਦ ਪ੍ਰਸ਼ਾਸਨ ਕੋਲ ਹੈਗੀ ਜਾਂ CM ਕੋਲ ਹੈਗੀ ਜਾਂ ਜਿਹੜੇ ਸਾਡੇ ਇੱਥੇ ਕਮਿਸ਼ਨਰ ਹੈਗੇ ਆ ਉਹ ਨਹੀਂ ਜੇ ਆ ਸਕਦੇ ਸਾਨੂੰ ਮਿਲਣ ਲਈ, ਅਤੇ ਸਾਡੇ ਕੋਲ ਦੱਸੋ ਆਮ ਪਬਲਿਕ ਦਾ ਕੀ ਹਾਲ ਕਰਦੇ ਹੋਣੇ ਆ ਜੀ? ਅਭੀ ਸੈਕਟਰੀ ਜੋ ਸ਼ਾਮ ਸੁੰਦਰ ਹੂਜਾ ਜੀ ਮੀਟਿੰਗ 'ਚ ਉੱਠ ਕੇ ਆਏ ਹੈ, ਤਾਂ ਉਹਨਾਂ ਨੇ ਕਿਹਾ ਹੈ ਕਿ ਕੋਈ ਫੈਸਲਾ ਸਿਰੇ ਨਹੀਂ ਚੜ੍ਹਾ ਔਰ ਕੱਲ੍ਹ ਕੋ ਜੈਸੇ ਪਹਿਲੇ ਹੜਤਾਲ ਸੀ ਜਾਂ ਧਰਨਾ ਥਾ, ਰੋਸ ਪ੍ਰਦਰਸ਼ਨ ਤਾਂ ਐਸੇ ਚਲਤਾ ਰਹੇਗਾ ਜਬ ਤੱਕ ਉਸਕੀ ਸਸਪੈਂਸ਼ਨ ਜਾਂ ਉਸ ਪਰ FIR ਨਹੀਂ ਹੋਤੀ, ਤਬ ਤੱਕ ਜੋ ਵਕੀਲੋਂ ਕਾ ਪ੍ਰੋਟੈਸਟ ਹੈ ਇਸੀ ਤਰ੍ਹਾਂ ਲੁਧਿਆਣਾ ਮੇਂ ਚਲਤਾ ਰਹੇਗਾ। ਸ਼੍ਰੀਪਾਲ ਸ਼ਰਮਾ ਕੇ ਸਾਥ ਕੈਮਰਾਮੈਨ ਗਗਨ।